ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੀ ਸਾਧ ਸੰਗਤ ਜੀ ਸਮਾ ਹੈ ਤਨ ਤਨ ਸ੍ਰੀ ਗੁਰੂ ਸਤਗੁਰ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਸ੍ਰੀ ਸਹਿਜ ਪਾਠ ਦਾ ਅੱਜ ਦੇ ਸ੍ਰੀ ਸਹਿਜ ਪਾਠ ਆਪ ਜੀ ਸਰਵਣ ਕਰੋਗੇ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ 767 ਤੋਂ ਸਤਗੁਰੂ ਨੇ ਪਰ ਬਖਸ਼ਿਸ਼ ਕੀਤੀ ਹੈ ਸਾਰੇ ਪਰਿਵਾਰ ਜੋ ਗੁਰਬਾਣੀ ਸਰਵਣ ਕਰ ਰਹੇ ਹਨ ਸ੍ਰੀ ਸਹਿਜ ਪਾਠ ਜੀਵਨ ਦਾ ਬਹੁਤ ਵੱਡਾ ਇੱਕ ਸਮਾ ਹੈ ਸੱਚੇ ਪਾਤਸ਼ਾਹ ਜੀ ਦੀ ਬਾਣੀ ਆਪਾਂ ਇੱਕ ਓੰਕਾਰ ਤੋਂ ਲੈ ਕੇ 18 ਤੋਂ 20 ਤੱਕ ਜੀਵਨ ਜੇ ਪੜ ਲਈਏ ਇਹ ਬੜਾ ਵੱਡਾ ਇਹਦਾ ਫਲ ਹੈ ਤੋਂ ਆਓ ਸੁਹੀ ਰਾਗ ਤੀਜੇ ਪਾਤਸ਼ਾਹ ਧੰਗੁਰੂ ਅਮਰਦਾਸ ਜੀ ਮਹਾਰਾਜ ਕਿਰਪਾ ਕਰ ਰਹੇ ਹਨ ਤੋਂ ਸਾਰੀ ਸੰਗਤ ਜੋ ਹਰੋਜ ਪਾਠ ਕਰਦੇ ਹੋ ਆਓ ਹਾਜ਼ਰੀਆਂ ਭਰੋ ਸਤਗੁਰ ਜੀ ਕਿਰਪਾ ਕਰਨ ਸਭ ਨੂੰ ਬਿਬੇਕ ਬुद्ध ਬਖਸ਼ਿਸ਼ ਕਰਨ ਤਿਆਰ ਹੋਵੋ ਸਤਗੁਰ ਦੇ ਪਾਵਨ ਬਾਣੀ ਨਾਲ ਆਪਾਂ ਹਾਜ਼ਰ ਹੋਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ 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 ਰਾਗ ਸੁਹੀ ਸ਼ੰਤ ਮਹੱਲਾ ਤੀਜਾ ਕਰ ਦੂਜਾ ਇਕ ਓ ਅੰਕਾਰ ਸਤਗੁਰ ਪ੍ਰਸਾਦ ਸੁਖ ਸੋਹਿ ਲੜਾ ਹਰ ਧਿਆਵਹੁ ਗੁਰਮੁਖ ਹਰ ਫਲ ਪਾਵਹੁ ਗੁਰਮੁਖ ਫਲ ਪਾਵਹੁ ਹਰ ਨਾਮ ਧਿਆਵਹੁ ਜਨਮ ਜਨਮ ਕੇ ਦੁਖ ਨਿਵਾਰੇ ਬਲਹਾਰੀ ਗੁਰ ਆਪਣੇ ਵਿਟਹੁ ਜਿਨ ਕਾਰਜ ਸਭ ਸਬਾਰੇ ਹਾਰੇ ਪ੍ਰਭ ਕਿਰਪਾ ਕਰੀ ਹਰ ਜਪੋ ਸੁਖ ਫਲ ਹਰ ਜਨ ਪਾਵਹੁ ਨਾਨਕ ਕਹੈ ਸੁਨਹੁ ਜਨ ਭਾਈ ਸੁਖ ਸੋਹਿ ਲੜ ਹਰ ਧਿਆਵਹੁ ਸੋਹਣ ਹਾਰੇ ਗੁਣ ਭੀਨੇ ਸਹਿਜ ਸੁਭਾਈ ਗੁਰਮਤ ਸਹਜੇ ਨਾਮ ਧਿਆਏ ਜਿਨ ਕੋ ਧਰ ਲਿਖਿਆ ਤਿਨ ਗੁਰ ਮਿਲਿਆ ਤਿੰਨ ਜਨਮ ਮਰਨ ਭਉ ਭਾਗਾ ਅੰਦਰ ਹੋ ਦੁਰਮਤ ਦੂਜੀ ਖੋਈ ਸੋ ਜਨ ਹਾਰ ਲੈ ਬਲਾਗਾ ਜਿਨ ਕੋ ਕਿਰਪਾ ਕੀਨੀ ਮੇਰੇ ਸੁਆਮੀ ਤਿੰਨ ਆਨ ਦਿਨ ਹਾਰ ਗੁਣ ਗਾਏ ਸੋਣ ਮਨ ਭੀਨੇ ਸਹਿਜ ਸੁਭਾਏ ਜੁਗ ਮਹਿ ਰਾਮ ਨਾਮ ਨਿਸਤਾਰਾ ਗੁਰ ਤੇ ਉਪਜੈ ਸ਼ਬਦ ਵਿਚਾਰਾ ਗੁਰ ਸ਼ਬਦ ਵਿਚਾਰਾ RAM ਨਾਮ ਪਿਆਰਾ ਜਿਸ ਕਿਰਪਾ ਕਰੇ ਸੋ ਪਾਏ ਸਹਜੇ ਗੁਣ ਗਾਵੇ ਦਿਨ ਰਾਤੀ ਕਿਨ ਵਿਖ ਸਭ ਗਵਾਏ ਸਭ ਕੋ ਤੇਰਾ ਤੂੰ ਸਭਨਾ ਕਾ ਹਉ ਤੇਰਾ ਤੂੰ ਹਮਾਰਾ ਜੁਗ ਮਹੇ ਰਾਮ ਨਾਮ ਨਿਸਤਾਰਾ ਸਾਜਨ ਆਏ ਉਠੇ ਘਰ ਮਾਹੀ ਹਰ ਗੁਣ ਗਾਵਹਿ ਤ੍ਰਿਪਤ ਅਗਾਹੀ ਹਰ ਗੁਣ ਗਾਏ ਸਦਾ ਤ੍ਰਿਪਤਾਸੀ ਫਿਰ ਭੂਖ ਨ ਲਾਗੈ ਆਏ ਦਹਿ ਦਿਸ ਪੂਜ ਹੋਵੈ ਹਰ ਜਨ ਕੀ ਜੋ ਹਰ ਹਰ ਨਾਮ ਧਿਆਏ ਨਾਨਕ ਹਰ ਆਪੇ ਜੋੜ ਵਿਛੋੜੇ ਹਰ ਦਿਨ ਕੋ ਦੂਜਾ ਨਹੀਂ ਸਾਜਨ ਆਏ ਮੁਠੇ ਕਰ ਮਾਹੀ ਏਕੋ ਓ ਅੰਕਾਰ ਸਤਗੁਰ ਪ੍ਰਸਾਦਿ ਰਾਗ ਸੁਹੀ ਮਹੱਲਾ ਤੀਜਾ ਘਰ ਤੀਜਾ ਭਗਤ ਜਨਾਂ ਕੀ ਹਰ ਜੀਉ ਰਾਖੈ ਜੁਗ ਜੁਗ ਰਖਦਾ ਆਯਾ ਆ ਰਾਮ ਸੋ ਭਗਤ ਜੋ ਗੁਰਮੁਖ ਹੋਵੇ ਹਉ ਮੈਂ ਸ਼ਬਦ ਜਲਾਇਆ ਰਾਮ ਹਉ ਮੈਂ ਸ਼ਬਦ ਜਲਾਇਆ ਮੇਰੇ ਹਰ ਭਾਇਆ ਜਿਸ ਦੀ ਸਾਚੀ ਬਾਣੀ ਸੱਚੀ ਭਗਤ ਕਰੇ ਦਿਨ ਰਾਤੀ ਗੁਰਮੁਖ ਆਖ ਬਖਾਣੀ ਭਗਤਾ ਕੀ ਚਾਨ ਸੱਚੀ ਅਤਿ ਨਿਰਮਲ ਨਾਮ ਸੱਚਾ ਮਨ ਭਾਇਆ ਨਾਨਕ ਭਗਤ ਸੋਹ ਹੈ ਦਰ ਸਾਚੈ ਜਿਨੀ ਸਚੋ ਸਚੋ ਕਮਾਇਆ ਹਰ ਭਗਤਾ ਕੀ ਜਾਤ ਪਾਤ ਹੈ ਭਗਤ ਹਰ ਕੈ ਨਾਮ ਸਮਾਨੇ RAM ਹਰ ਭਗਤ ਕਰੇ ਵਿਚਹੁ ਆਪ ਗਵਾਵਹਿ ਜਿਨ ਗੁਣ ਅਵਗਣ ਪਛਾਣੇ RAM ਗੁਣ ਔਗਣ ਪਛਾਣ ਹਰ ਨਾਮ ਵਖਾਣ ਭੈ ਭਗਤ ਮੀਠੀ ਲਾਗੀ ਅਨ ਦਿਨ ਭਗਤ ਕਰੇ ਦਿਨ ਰਾਤੀ ਘਰ ਹੀ ਮਹਿ ਬੈ ਰਾਗੀ ਭਗਤੀ ਰਾਤੇ ਸਦਾ ਮਨ ਨਿਰਮਲ ਹਰ ਜੀਉ ਵੇਖੇ ਸਦਾ ਨਾਲੇ ਨਾਨਕ ਸੇ ਭਗਤ ਹਰ ਕੈਦਰ ਸਾਚੇ ਅਨ ਦਿਨ ਨਾਮ ਸੰਭਾਲੇ ਮਨ ਮੁਖ ਭਗਤ ਕਰੇ ਬਿਨ ਸਤਗੁਰ ਬਿਨ ਸਤਗੁਰ ਭਗਤ ਨ ਹੋਈ RAM ਹਮੈ ਮਾਇਆ ਰੋਗ ਵਿਆਪੇ ਮਾਰੇ ਜਨਮ ਹੈ ਦੁਖ ਹੋਈ RAM ਮਾਰੇ ਜਨਮ ਹੈ ਦੁਖ ਹੋਈ ਦੁਜਾ ਪਾਏ ਪਰਜ ਬੇਗੋਹੀ ਵਿਣ ਗੁਰ ਤਤ ਨ ਜਾਣਿਆ ਭਗਤ ਵਿਹੂਣਾ ਸਭ ਜਗ ਭਰਮਿਆ ਅੰਤ ਗਇ ਪਛਤਾਨਿਆ ਕੋਟ ਮਧੇ ਕਨੇ ਪਛਾਣਿਆ ਹਰ ਨਾਮ ਸਚ ਸੋਈ ਨਾਨਕ ਨਾਮ ਮਿਲੇ ਵੜਿਆਈ ਦੁਜੈ ਭਾਇ ਪਤ ਖੋਈ ਭਗਤਾ ਕਹਿ ਘਰ ਕਾਰਜ ਸਾਚ ਹਰ ਗੁਣ ਸਦਾ ਵਖਾਣੇ RAM ਭਗਤ ਖਜ਼ਾਨਾ ਆਪੇ ਦਿਆ ਕਾਲ ਕੰਟਕ ਮਾਰ ਸਮਾਣੇ RAM ਕਾਲ ਕੰਟਕ ਮਾਰ ਸਮਾਣੇ ਹਰ ਮਨ ਭਾਣੇ ਨਾਮ ਨਿਧਾਨ ਸੱਚ ਪਾਇਆ ਸਦਾ ਅਖੋਟ ਕਦੇ ਨਾ ਨਿਖਟੈ ਹਰਦੀਆ ਸਹਜ ਸੁਭਾਇਆ ਹਰ ਜਨ ਊਚੇ ਸਦ ਹੀ ਊਚੇ ਗੁਰ ਕੈ ਸਬਦ ਸੁਹਾਇਆ ਨਾਨਕ ਆਪੇ ਬਖਸ਼ਿ ਮਿਲਾਏ ਜੋਗੇ ਜੁਗ ਸੋਭਾ ਪਾਇਆ ਸੁਹੀ ਮਹੱਲਾ ਤੀਜਾ ਸਬਦ ਸੱਚਾ ਸਾਚੋ ਸੋਹਿਲਾ ਜਿਥੈ ਸੱਚੇ ਕਾ ਹੋਏ ਵਿਚਾਰੋ RAM ਹਮ ਸਭ ਕਿਲ ਵਿਖ ਕਾਟੇ ਸਾਚ ਰਖਿਆ ਔਰ ਧਾਰੇ RAM ਸਾਚ ਰਖਿਆ ਔਰ ਧਾਰੇ ਦੁੱਤਰ ਤਾਰੇ ਫਿਰ ਭਵਜਲ ਤਰਨ ਨਾ ਹੋਈ ਸੱਚਾ ਸਤਗੁਰ ਸੱਚੀ ਬਾਣੀ ਜਿਨ ਸੱਚ ਵਿਖਾਲਿਆ ਸੋਈ ਸਾਚੇ ਗੁਣ ਗਾਵੈ ਸੱਚ ਸਮਾਵੈ ਸੱਚ ਵੇਖੈ ਸਭ ਸੋਈ ਨਾਨਕ ਸਾਚਾ ਸਾਹਿਬ ਸਾਚੀ ਨਾਈ ਸੱਚ ਨਿਸਤਾਰਾ ਹੋਈ ਸਾਚੇ ਸਤ ਗੁਰ ਸਾਚੁ ਬੁਝਾਇ ਪਾਤੇ ਰਾਖੈ ਸੱਚ ਸੋਈ RAM ਸੱਚਾ ਭੋਜਨ ਭਾਉ ਸੱਚਾ ਹੈ ਸੱਚੇ ਨਾਮ ਸੁਖ ਹੋਈ ਰਾਮ ਸੱਚੇ ਨਾਮ ਸੁਖ ਹੋਈ ਮਰੈ ਨ ਕੋਈ ਗਰਬ ਨ ਜੂਨੀ ਵਾਸਾ ਜੋਤੀ ਜੋਤ ਮਿਲਾਈ ਸੱਚ ਸਮਾਈ ਸੱਚ ਨਾਏ ਪਰਗਾਸਾ ਜਿਨੀ ਸੱਚ ਜਾਤਾ ਸੇ ਸੱਚੇ ਹੋਏ ਆਨ ਦਿਨ ਸੱਚ ਧਿਆਇਨ ਨਾਨਕ ਸੱਚੋ ਨਾਮ ਜਿਨ ਹਿਰਦੈ ਵਸਿਆ ਨਾ ਬੀਛੜ ਦੁਖ ਪਾਇਨ ਸੱਚੀ ਬਾਣੀ ਸੱਚੇ ਗੁਣ ਗਾਵਹਿ ਤਿਤ ਘਰ ਸੋਹਿਲਾ ਹੋਈ RAM ਨਿਰਮਲ ਗੁਣ ਸਾਚੇ ਤਾਨ ਮਨ ਸਾਚਾ ਵਿੱਚ ਸਾਚਾ ਪੁਰਖ ਪ੍ਰਭ ਸੋਈ RAM ਸਭ ਸੱਚ ਵਰਤੈ ਸੱਚੋ ਬੋਲੇ ਜੋ ਸੱਚ ਕਰੈ ਸੋ ਹੋਈ ਜਹ ਦੇਖ ਤਹ ਸੱਚ ਪਸਰਿਆ ਅਵਰ ਨ ਦੂਜਾ ਕੋਈ ਸੱਚੇ ਉਪਜੈ ਸੱਚ ਸਮਾਵੈ ਮਾਰੇ ਜਨਮ ਦੂਜਾ ਹੋਈ ਨਾਨਕ ਸਭ ਕਿਛ ਆਪੇ ਕਰਤਾ ਆਪੇ ਕਰਾਵੈ ਸੋਈ ਸੱਚੇ ਭਗਤ ਸੋਹ ਹੈ ਦਰਬਾਰੇ ਸੱਚੋ ਸੱਚ ਵਖਾਣੇ RAM ਘਟ ਅੰਤਰੇ ਸਾਚੀ ਬਾਣੀ ਸੱਚੋ ਆਪ ਪਛਾਣੇ RAM ਆਪ ਪਛਾਣੇ ਤਾ ਸੱਚ ਜਾਣੇ ਸਾਚੇ ਸੋਜੀ ਹੋਈ ਸੱਚਾ ਸ਼ਬਦ ਸੱਚੀ ਹੈ ਸੋਭਾ ਸਾਚੇ ਹੀ ਸੁਖ ਹੋਈ ਸਾਚੇ ਰਤੇ ਭਗਤ ਇੱਕ ਰੰਗੀ ਦੂਜਾ ਰੰਗ ਨਾ ਕੋਈ ਨਾਨਕ ਜਿਸਕ ਮਸਤਕੇ ਲਿਖਿਆ ਤੈਸੋ ਸੱਚ ਪ੍ਰਾਪਤੇ ਹੋਈ ਸੋਹੀ ਮਹੱਲਾ ਤੀਜਾ ਜਗ ਚਾਰੇ ਧਨ ਜੇ ਭਵੈ ਬਿਨ ਸਤਗੁਰ ਸੁਹਾਗ ਨ ਹੋਈ RAM ਨਿਹਚਲ ਰਾਜ ਸਦਾ ਹਰ ਕੇਰਾ ਤਿਸ ਬਿਨ ਅਬਰ ਨ ਕੋਈ RAM ਤਿਸ ਬਿਨ ਅਬਰ ਨ ਕੋਈ ਸਦਾ ਸੱਚੋ ਸੋਈ ਗੁਰਮੁਖ ਏਕੋ ਜਾਣਿਆ ਧਨ ਪਿਰ ਮੇਲਾਵਾ ਹੋਆ ਗੁਰਮਤੀ ਮਨ ਮਾਨਿਆ ਸਤਿਗੁਰ ਮਿਲਿਆ ਤਾਂ ਹਰ ਪਾਇਆ ਬਿਨ ਹਰ ਨਾਵੇ ਮੁਕਤ ਨਾ ਹੋਈ ਨਾਨਕ ਕਾਮਣ ਕੰਤਿ 라ਵੇ ਮਨ ਮਾਨਿਆ ਸੁਖ ਹੋਈ ਸਤਿਗੁਰ ਸੇਵੇ ਧਨ ਬਾਲੜੀਏ ਹਰ ਵਰ ਪਾਵਹਿ ਸੋਈ RAM ਸਦਾ ਹੋਵਹਿ ਸੋਹਾਗਣੀ ਫਿਰ ਮੈਲਾ ਵੇਸ ਨਾ ਹੋਈ RAM ਫਿਰ ਮੈਲਾ ਵੇਸ ਨਾ ਹੋਈ ਗੁਰਮੁਖ ਬੂਝੈ ਕੋਈ ਹਮ ਮਾਰ ਪਛਾਣਿਆ ਕਰਨੀ ਕਾਰ ਕਮਾਵੈ ਸ਼ਬਦ ਸਮਾਵੈ ਅੰਤਰ ਏਕੋ ਜਾਣਿਆ ਗੁਰਮੁਖ ਪ੍ਰਭ 라ਵੇ ਦਿਨ ਰਾਤੀ ਆਪਣਾ ਸਾਚੀ ਸੋਭਾ ਹੋਈ ਨਾਨਕ ਕਾਮਣ ਪਿਰ ਰਾਵੇ ਆਪਣਾ ਰਾਵੇ ਰਹਾ ਪ੍ਰਭ ਸੋਈ ਗੁਰ ਕੀ ਕਾਰ ਕਰੇ ਧਨ ਬਾਲੜੀਏ ਹਰ ਵਰ ਦੇ ਨਿਲਾਏ RAM ਹਰ ਕੈ ਰੰਗ ਰਤੀ ਹੈ ਕਾਮਣ ਮਿਲ ਪ੍ਰੀਤਮ ਸੁਖ ਪਾਏ RAM ਮਿਲ ਪ੍ਰੀਤਮ ਸੁਖ ਪਾਏ ਸੱਚ ਸਮਾਏ ਸੱਚ ਵਰਤ ਸਭ ਥਾਈ ਸੱਚਾ ਸੀ ਗਾਰ ਕਰੇ ਦਿਨ ਰਾਤੀ ਕਾਮਣ ਸੱਚੇ ਸਮਾਈ ਹਰ ਸੁਖ ਦਾਤਾ ਸਭ ਦੇ ਪਛਾਤਾ ਕਾਮਣ ਲਇ ਕੰਠੇ ਲਾਏ ਨਾਨਕ ਮਹਿਲੀ ਮਹਿਲ ਪਛਾਣੈ ਗੁਰਮਤੀ ਹਰ ਪਾਏ ਸਾ ਧਨ ਬਾਲੀ ਤੁਰ ਮੇਲੀ ਮੇਰੇ ਪ੍ਰਭ ਆਪ ਮਿਲਾਈ ਰਾਮ ਗੁਰਮਤੀ ਕਾਟੇ ਚਾਨਣ ਹੋਆ ਪ੍ਰਭ ਰਵ ਰਹਿਆ ਸਭ ਥਾਈ ਰਾਮ ਪ੍ਰਭ ਰਵ ਰਹਿਆ ਸਭ ਥਾਈ ਮਨ ਵਸਾਈ ਪੂਰਬ ਲਿਖਿਆ ਪਾਇਆ ਸੇਜ ਸੁਖਾਲੀ ਮੇਰੇ ਪ੍ਰਭ ਬਾਣੀ ਸੱਚ ਸੀਗਾਰ ਬਣਾਇਆ ਕਾਮਣ ਨਿਰਮਲ ਹਉਮੈ ਮਲਖੋਈ ਗੁਰਮਤਿ ਸਚ ਸਮਾਈ ਨਾਨਕ ਆਪ ਮਿਲਾਈ ਕਰਤਾ ਨਾਮ ਨਵੈ ਨਿਧ ਪਾਈ ਸੁਹੀ ਮਹੱਲਾ ਤੀਜਾ ਹਰ ਹਰੇ ਹਰ ਗੁਣ ਗਾਵਹੁ ਹਰ ਗੁਰਮੁਖੇ ਪਾਏ ਰਾਮ ਅਨ ਦਿਨੋ ਸ਼ਬਦ ਰਵਹ ਅਨਹਦ ਸ਼ਬਦ ਬਜਾਏ RAM ਅਨਹਦ ਸ਼ਬਦ ਬਜਾਏ ਹਰ ਜੀਉ ਘਰ ਆਏ ਹਰ ਗੁਣ ਗਾਵਹ ਨਾਰੀ ਅਨ ਦਿਨ ਭਗਤ ਕਰੇ ਗੁਰ ਆਗੇ ਸਾਧਨ ਕੰਤ ਪਿਆਰੀ ਗੁਰ ਕਾ ਸ਼ਬਦ ਵਸਿਆ ਘਟ ਅੰਤਰ ਸੇ ਜਨ ਸ਼ਬਦ ਸੁਹਾਏ ਨਾਨਕ ਤਿੰਨ ਘਰ ਸਦ ਹੀ ਸੋਹਲਾ ਹਰ ਕਰ ਕਿਰਪਾ ਘਰ ਆਏ ਭਗਤਾ ਮਨ ਆਨੰਦ ਭਇਆ ਹਰ ਨਾਮ ਰਹੇ ਲਿਵ ਲਾਏ RAM ਗੁਰਮੁਖਿ ਮਨ ਨਿਰਮਲ ਹੋਆ ਨਿਰਮਲ ਹਰ ਗੁਣ ਗਾਏ RAM ਨਿਰਮਨ ਗੁਣ ਗਾਏ ਨਾਮ ਮਨ ਵਸਾਏ ਹਰ ਕੀ ਅੰਮ੍ਰਿਤ ਬਾਣੀ ਜਿਨ ਮਨ ਵਸਿਆ ਸੇਈ ਜਨ ਨਿਸਤਰੇ ਘਾਟ ਘਾਟ ਸਬਦ ਸਮਾਣੀ ਤੇਰੇ ਗੁਣ ਗਾਵਹਿ ਸਹਜ ਸਮਾਵਹਿ ਸਭ ਦੇ ਮੇਲ ਮਿਲਾਏ ਨਾਨਕ ਸਫਲ ਜਨਮ ਤਿਨ ਕੇਰਾ ਜੇ ਸਤਗੁਰੇ ਹਰ ਮਾਰਗ ਪਾਏ ਸੰਤ ਸੰਗਤ ਸਿਉ ਮੇਲ ਭਇ ਹਰ ਹਰ ਨਾਮ ਸਮਾਈ ਰਾਮ ਗੁਰ ਕੈ ਸਬਦ ਸਦ ਜੀਵਨ ਮੁਕਤ ਭਇ ਹਰ ਕੈ ਨਾਮ ਲਿਵ ਲਾਇ ਰਾਮ ਹਰ ਨਾਮ ਚਿਤ ਲਾਇ ਗੁਰ ਮੇਲ ਮਿਲਾਏ ਮਨੁਵਾ ਰਤਾ ਹਰ ਨਾਲੇ ਸਕੁਦਾਤਾ ਪਾ ਮੋ ਹੋ ਚੁਕਾਇਆ ਅਨ ਦਿਨ ਨਾਮ ਸੰਭਾਲੇ ਗੁਰ ਸਬਦ ਦੇ ਰਾਤਾ ਸਹਜੇ ਮਤ ਨਾਮ ਮਨ ਵਸਾਈ ਨਾਨਕ ਤਿੰਨ ਘਰ ਸਦ ਹੀ ਸੋਹੇਲਾ ਜੇ ਸਤ ਗੁਰ ਸੇਵ ਸਮਾਏ ਬਿਨ ਸਤ ਗੁਰ ਜਗ ਭਰ ਮੇ ਭੁਲਾਇਆ ਹਰ ਕਾ ਮਹਿਲ ਨ ਪਾਇਆ RAM ਗੁਰਮੁਖੇ ਇਕ ਮੇਲ ਮਿਲਾਇਆ ਤਿਨ ਕੇ ਦੁਖ ਗਵਾਇਆ RAM ਤਿਨ ਕੇ ਦੁਖ ਗਵਾਇਆ ਜਹ ਹਰ ਮਨ ਪਾਇਆ ਸਦਾ ਗਾਵਹਿ ਰੰਗ ਰਾਤੇ ਹਰ ਕੇ ਭਗਤ ਸਦਾ ਜਨ ਨਿਰਮਲ ਜੋਗ ਜੁਗ ਸਦ ਹੀ ਜਾਤੇ ਸੱਚੀ ਭਗਤ ਕਰੇ ਦਰ ਜਪਹਿ ਘਰ ਦਰ ਸੱਚਾ ਸੋਈ ਨਾਨਕ ਸੱਚਾ ਸੋਹਿਲਾ ਸੱਚੀ ਸਚ ਬਾਣੀ ਸਬਦੇ ਹੀ ਸੁਖ ਹੋਈ ਸੁਹੀ ਮਹੱਲਾ ਤੀਜਾ ਜੇ ਲੋੜੇ ਵਰ ਬਾਲੜੀਏ ਤਾਂ ਗੁਰ ਚਰਣੀ ਚਿਤ ਲਾਏ RAM ਸਦਾ ਹੋਵਹਿ ਸੋਹਾਗਣੀ ਹਰ ਜੀਓ ਮਰੈ ਨ ਜਾਏ RAM ਹਰ ਜੀਓ ਮਰੈ ਨ ਜਾਏ ਗੁਰ ਕੈ ਸਹਿਜ ਸੁਭਾਏ ਸਾਧਨ ਕੰਤ ਪਿਆਰੀ ਸੱਚ ਸੰਜਮ ਸਦਾ ਨਿਰਮਲ ਗੁਰ ਕੈ ਸ਼ਬਦ ਸੀਗਾਰੀ ਮੇਰਾ ਪ੍ਰਭ ਸਾਚਾ ਸਦ ਹੀ ਸਾਚਾ ਜਿਨ ਆਪੇ ਆਪ ਉਪਾਇਆ ਨਾਨਕ ਸਦਾ ਪਿਰ ਰਾਵੇ ਆਪਣਾ ਜਿਨ ਗੁਰ ਚਰਣੀ ਚਿਤ ਲਾਇਆ ਫਿਰ ਪਾਇੜਾ ਬਲੜੀਏ ਅਨ ਦਿਨ ਸਹਜੇ ਮਾਤੀ RAM ਗੁਰਮਤੀ ਮਨ ਅਨੁਦ ਭਇਆ ਤਿਤ ਤਨ ਮੈਲ ਨਾ ਰਾਤੀ RAM ਤਿਤ ਤਨ ਮੈਲ ਨ ਰਾਤੀ ਹਰ ਪ੍ਰਭੇ ਰਾਤੀ ਮੇਰਾ ਪ੍ਰਭ ਨੇਲ ਮਿਲਾਏ ਅਨ ਦਿਨ 라ਵੇ ਹਰ ਪ੍ਰਭ ਆਪਣ ਵਿਚੋ ਆਪ ਗਵਾਏ ਗੁਰਮਤਿ ਪਾਇਆ ਸਹਜ ਮਿਲਾਇਆ ਆਪਣੇ ਪ੍ਰੀਤਮ ਰਾਤੀ ਨਾਨਕ ਨਾਮ ਮਿਲੇ ਵਡਿਆਈ ਪ੍ਰਭ 라ਵੇ ਰੰਗ ਰਾਤੀ ਪਿਰ 라ਵੇ ਰੰਗ ਰਾਤੜੀਏ ਪਿਰ ਕਾ ਮਹਿਲ ਤਿੰਨ ਪਾਇਆ ਰਾਮ ਸੋ ਸਹੋ ਆਪੇ ਨਿਰਮਲ ਦਾਤਾ ਜੈਨ ਵਿੱਚੋ ਆਪ ਗਵਾਇਆ ਰਾਮ ਵਿੱਚੋ ਮੋਹ ਚੁਕਾਇਆ ਜਾ ਹਰ ਭਾਇਆ ਹਰ ਕਾਮਣ ਮਨ ਭਾਣੀ ਆਨ ਦਿਨ ਗੁਣ ਗਾਵੈ ਨਿਤ ਸਾਚੇ ਕਥੇ ਅਕਥ ਕਹਾਣੀ ਜਗ ਚਾਰੇ ਸਾਚਾ ਏਕੋ ਵਰਤੈ ਬਿਨ ਗੁਰ ਕਨ ਨਾ ਪਾਇਆ ਨਾਨਕ ਰੰਗ ਰਵੈ ਰੰਗ ਰਾਤੀ ਜਿਨ ਹਰ ਸੇਤੀ ਚੇਤ ਲਾਇਆ ਕਾਮਣ ਮਨ ਸੋਹਿਲੜਾ ਸਾਜਨ ਮਿਲੇ ਪਿਆਰੇ RAM ਗੁਰਮਤੀ ਮਨ ਨਿਰਮਲ ਹੋਆ ਹਰ ਰੱਖਿਆ ਔਰ ਧਾਰੇ RAM ਹਰ ਰੱਖਿਆ ਔਰ ਧਾਰੇ ਆਪਣਾ ਕਾਰਜ ਸਵਾਰੇ ਗੁਰਮਤੀ ਹਰ ਜਾਤਾ ਪ੍ਰੀਤਮ ਮੋਹ ਲਿਆ ਮਨ ਮੇਰਾ ਪਾਇਆ ਕਰਮ ਵਿਧਾਤਾ ਸਤਗੁਰ ਸੇਵ ਸਦਾ ਸੁਖ ਪਾਇਆ ਹਾਰੇ ਬਸਿਆ ਮਨ ਮੁਰਾਰੀ ਨਾਨਕ ਮੇਲ ਲਈ ਗੁਰ ਆਪਣੈ ਗੁਰ ਕੈ ਸਬਦ ਸਵਾਰੇ ਸੁਹੀ ਮਹੱਲਾ ਤੀਜਾ ਸੋਹਿ ਲੜਾ ਹਰਿ ਰਾਮ ਨਾਮ ਗੁਰ ਸਬਦੀ ਵਿਚਾਰੇ ਰਾਮ ਹਰਿ ਮਨ ਤਨ ਗੁਰਮੁਖ ਭੀਜੈ ਰਾਮ ਨਾਮ ਪਿਆਰੇ ਰਾਮ ਰਾਮ ਨਾਮ ਪਿਆਰੇ ਸਬ ਕੁਲ ਉਧਾਰੇ RAM ਨਾਮ ਮੁਖ ਬਾਣੀ ਆਪਨੇ ਜਾਣ ਰਹੇ ਸੁਖ ਪਾਇਆ ਘਰ ਅਨਹਦ ਸੁਰਤ ਸਮਾਨੀ ਹਰ ਹਰ ਏਕ ਪਾਇਆ ਹਰ ਪ੍ਰਭ ਨਾਨਕ ਕਿਰਪਾ ਧਾਰੇ ਸੋਹਿਲੜਾ ਹਰ ਰਾਮ ਨਾਮ ਗੁਰ ਸਬਦੀ ਵਿਚਾਰੇ ਹਮ ਨੀਨੀ ਪ੍ਰਭ ਅਤਿ ਉਚਾ ਕਿਉ ਕਰ ਮਿਲਿਆ ਜਾਏ RAM ਗੁਰ ਮੇਲੀ ਬਹੁ ਕਿਰਪਾ ਧਾਰੀ ਹਰ ਕੈ ਸ਼ਬਦ ਸੁਭਾਏ RAM ਮਿਲ ਸ਼ਬਦ ਸੁਭਾਏ ਆਪ ਗਵਾਏ ਰੰਗ ਸਿਉ ਰਲੀਆਂ ਮਾਣੇ ਸੇਜ ਸੁਖਾਲੀ ਜਾ ਪ੍ਰਭ ਭਾਇਆ ਹਰ ਹਰ ਨਾਮੇ ਸਮਾਣੇ ਨਾਨਕ ਸੋਹਾਗਣ ਸਾਬੜ ਭਾਗੀ ਜੇ ਚੱਲ ਸਤਿਗੁਰ ਭਾਏ ਹਮ ਨੀਵੀ ਪ੍ਰਭ ਆਤਿ ਉਚ ਕਿਉ ਕਰ ਮਿਲਿਆ ਜਾਏ RAM ਘਟ ਘਟੇ ਸਭਨਾ ਵਿੱਚ ਇੱਕੋ ਇੱਕੋ RAM ਪਤਾਰ RAM ਇੱਕ ਨਾਂ ਪ੍ਰਭ ਦੂਰ ਵਸੈ ਇਕ ਨ ਮਨ ਆਧਾਰੋ RAM ਇਕ ਨ ਮਨ ਆਧਾਰੋ ਸਿਰਜਣਹਾਰੋ ਬੜ ਭਾਗੀ ਗੁਰ ਪਾਇਆ ਘਾਟੇ ਘਾਟੇ ਹਾਰੇ ਪ੍ਰਭ ਏਕੋ ਸੁਆਮੀ ਗੁਰਮੁਖ ਅਲਖ ਲਖਾਇਆ ਸਹਜੇ ਅਨੁਦ ਹੋਆ ਮਨ ਮਾਨਿਆ ਨਾਨਕ ਬ੍ਰਹਮ ਵਿਚਾਰ ਕਟ ਕਟ ਸਭਨਾ ਵਿੱਚ ਏਕੋ ਏਕੋ ਰਾਮ ਬਤਾਰੋ ਰਾਮ ਗੁਰ ਸੇਵਨ ਸਤਗੁਰ ਦਾਤਾ ਹਰ ਹਰ ਨਾਮ ਸਮਾਇਆ ਰਾਮ ਹਰ ਧੂੜ ਦੇਵੋ ਮੈਂ ਪੂਰੇ ਗੁਰ ਕੀ ਹਮ ਪਾਪੀ ਮੁਕਤ ਕਰਾਇਆ ਰਾਮ ਪਾਪੀ ਮੁਕਤ ਕਰਾਏ ਆਪ ਗਵਾਏ ਨਿਜ ਘਰ ਆਯਾ ਬਸ ਵਿਵੇਕ ਬੁੱਧੀ ਸੁਖ ਰਹਿਣ ਵਿਹਾਣੀ ਗੁਰਮਤਿ ਨਾਮ ਪਰਗਾਸਾ ਹਰ ਹਰ ਅਨੰਦ ਭਇਆ ਦਿਨ ਰਾਤੀ ਨਾਨਕ ਹਰ ਨੀਠ ਲਗਾਈ ਗੁਰਸੇਵਨ ਸਤਗੁਰੂ ਦਾਤਾ ਹਰ ਹਰ ਨਾਮ ਸਮਾਏ ਰਾਗ ਸੁਹੀ ਮਹੱਲਾ ਚੌਥਾ ਸ਼ੰਤ ਘਰ ਪਹਿਲਾ ਇਕ ਓਅੰਕਾਰ ਸਤਗੁਰ ਪ੍ਰਸਾਦਿ ਸਤਗੁਰ ਪੁਰਖ ਮਿਲਾਏ ਅਵਗਣ ਵਿਕਣ ਗੁਣ ਰਵਾ ਬਲਰਾਮ ਜੀਓ ਹਰ ਹਰ ਨਾਮ ਧਿਆਏ ਗੁਰਬਾਣੀ ਨਿਤ ਨਿਤ ਚਵ ਬਲਰਾਮ ਜੀਓ ਗੁਰਬਾਣੀ ਸਦ ਮੀਠੀ ਲਾਗੀ ਪਾਪ ਵਿਕਾਰ ਗਵਾਇਆ ਹਮੈ ਰੋਗ ਗਿਆ ਭਉ ਭਗ ਸਹਜੇ ਸਹਜ ਮਿਲਾਇਆ ਕਾਇਆ ਸੇਜ ਗੁਰ ਸ਼ਬਦ ਸੁਖਾਲੀ ਗਿਆਨ ਤਤ ਕਰ ਭਗੋ ਆਨ ਦਿਨ ਸੁਖ ਮਾਣੇ ਨਿਤ ਰਲੀਆਂ ਨਾਨਕ ਤੁਰ ਸੰਜੋਗੋ ਸਤ ਸੰਤੋਖ ਕਰ ਭਾਉ ਕੁੜਮ ਕੁੜਮਾਈ ਆਇਆ ਬਲਰਾਮ ਜੀਓ ਸੰਤ ਜਨ ਕਰ ਮੇਲ ਗੁਰਬਾਣੀ ਗਾਵਾਈਆ ਬਲਰਾਮ ਜੀਓ ਬਾਣੀ ਗੁਰ ਗਾਈ ਪਰਮ ਗਤ ਪਾਈ ਪੰਜ ਮਿਲੇ ਸੋਹਾਇਆ ਗਿਆ ਕਰੋਧ ਮਮਤਾ ਤਨ ਨਾਠੀ ਪਾਖੰਡ ਪਰਮ ਗਵਾਇਆ ਹਾ ਮੈਂ ਪੀਰ ਗਈ ਸੁਖ ਪਾਇਆ ਆ ਰੋਗਤ ਭਏ ਸਰੀਰਾ ਗੁਰ ਪ੍ਰਸਾਦੀ ਬ੍ਰਹਮ ਪਛਾਤਾ ਨਾਨਕ ਗੁਣੀ ਗਹੀਰਾ ਮਨ ਮੁਖ ਵਿਛੜੀ ਦੂਰ ਮਹਿਲ ਨ ਪਾਏ ਬਲ ਗਈ ਬਲਰਾਮ ਜੀ ਅੰਤਰੇ ਮਮਤਾ ਕੂਰ ਕੂੜ ਵਿਹਾਜੇ ਕੂੜ ਲਈ ਬਾਲੇ RAM ਜੀ ਕੂੜ ਕਪਟ ਕਮਾਵੇ ਮਹਾ ਦੁਖ ਪਾਵੇ ਵਿਣ ਸਤਗੁਰ ਮੱਗ ਨਾ ਪਾਇਆ ਉਝੜ ਪੰਥ ਭ੍ਰਮੇ ਗਾਵਾਰੀ ਖੇਨ ਖੇਨ ਧੱਕੇ ਖਾਇਆ ਆਪੇ ਦਇਆ ਕਰੇ ਪ੍ਰਭ ਦਾਤਾ ਸਤਗੁਰ ਪੁਰਖ ਮਿਲਾਏ ਜਨਮ ਜਨਮ ਕੇ ਵਿਛੋੜੇ ਜਨ ਮੇਲੇ ਨਾਨਕ ਸਹਜ ਸੁਭਾਏ ਆਇਆ ਲਗਨ ਗਣਾਈ ਹਿਰਦੈ ਧਨ ਓ ਮਾਹੀਆ ਬਲਰਾਮ ਜੀਓ ਪੰਡਿਤ ਪਾਧੇ ਆਣ ਪੱਤੀ ਬਹਿ ਵਾਚਾਈਆ ਬਲਰਾਮ ਜੀਓ ਪੱਤੀ ਵਾਚਾਈ ਮਨ ਵਜੀ ਵਧਾਈ ਜਬ ਸਾਜਨ ਸੁਣੇ ਘਰ ਆਏ ਗੁਣੀ ਗਿਆਨੀ ਬਹਿ ਮਤਾ ਪਕਾਇਆ ਫੇਰੇ ਤਤ ਦਿਵਾਏ ਵਰ ਪਾਇਆ ਪੁਰਖ ਅਗੰਮ ਅਗੋਚਰ ਸਦ ਨਵਤਨ ਬਾਲ ਸਖਾਈ ਨਾਨਕ ਕਿਰਪਾ ਕਰ ਕੈ ਮੇਲੇ ਵਿਛੜ ਕਦੇ ਨਾ ਜਾਈ ਵਰ ਪਾਇਆ ਪੁਰਖ ਅਗੰਮ ਅਗੋਚਰ ਸਦ ਨਵਤਨ ਬਾਦ ਸਖਾਈ ਨਾਨਕ ਕਿਰਪਾ ਕਰ ਕੈ ਮੇਲੇ ਵਿਛੜ ਕਦੇ ਨਾ ਜਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਆਪ ਦੀ ਸਰਵਣ ਕਰ ਰਹੀ ਸੀ ਸਤਿਗੁਰਾਂ ਦੀ ਪਾਵਨ ਬਾਣੀ ਸ੍ਰੀ ਸਹਿਜ ਪਾਠ ਦੇ ਰੂਪ ਵਿੱਚ ਸਤਿਗੁਰਾਂ ਦੇ ਪਾਵਨ ਅੰਗ 773 ਤੱਕ ਸੁਹੀ ਰਾਗ ਵਿੱਚ ਸਤਿਗੁਰ ਜੀ ਕਿਰਪਾ ਕਰ ਰਹੇ ਹਨ ਇਹ ਜੋ ਸਾਰੇ ਸ਼ਬਦ ਹਨ ਇਸ ਟਾਈਮ ਤੇ ਜੋ ਵਿਵਾਹ ਕਾਰਜ ਔਰ ਕੁੜਮਾਈ ਦੇ ਸ਼ਬਦ ਤੋਂ ਸਤਿਗੁਰਾਂ ਨੇ ਹਰ ਸਮੇਂ ਤੇ ਖੁਸ਼ੀ ਦੇ ਸਮੇਂ ਤੇ ਗਮੀ ਦੇ ਸਮੇਂ ਤੇ ਹਰ ਤਰ੍ਹਾਂ ਦੇ ਸ਼ਬਦ ਉਚਾਰੇ ਹਨ ਉਹ ਸਾਨੂੰ ਪੜਨ ਵਾਸਤੇ ਉਹਨਾਂ ਸਮਿਆਂ ਤੇ ਇਹ ਹੁਕਮ ਕੀਤੇ ਹਨ ਤਾਂ ਇਹ ਬਾਣੀ ਜੋ ਹੈ ਜੋ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਜਿਸ ਤੇ ਬਾਹਰੀ ਤੌਰ ਤੇ ਵੀ ਜਰਤ ਹਨ ਪ੍ਰਤੱਖ ਕੁੜਮਾਈ ਦਰਸਮ ਹੁੰਦੀ ਹੈ ਉਥੇ ਨਾਲ ਨਾਲ ਅੰਤਰੀਵ ਤੌਰ ਤੇ ਵੀ ਇਹ ਜੋ ਆਤਮਾ ਹੈ ਜੋ ਉਹ ਉਸ ਪਰਮੇਸ਼ਰ ਪਦੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੀ ਹੈ ਆਪਾਂ ਆਤਮਿਕ ਤੌਰ ਤੇ ਉਸ ਪਰਮੇਸ਼ਰ ਦੇ ਚਰਨਾਂ ਨਾਲ ਆਪਣੀ ਲਿਵ ਲਾਉਣੀ ਹੈ ਇਹ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ ਤੁਸੀਂ ਸਾਰੀ ਸੰਗਤਾਂ ਅਜਿਹਾ ਪਾਠ ਕਰ ਰਹੇ ਹੋ ਸਤਿਗੁਰੂ ਜੀ ਕਿਰਪਾ ਕਰਨ ਸਭਨਾਂ ਦੇ ਹਿੱਤ ਦੇ ਵਿੱਚ ਨਾਮ ਬਸਣ ਵਿਵੇਕ ਬੁੱਧ ਬਖਸ਼ਣ ਕਰਨ ਸਾਰੀ ਬਾਣੀ ਸੰਪੂਰਨ ਕਰ ਸਕੇ ਅਓ ਅਗਲੀ ਸੇਵਾ ਲੈ ਕੇ ਤੁਹਾਡੀ ਸੇਵਾ ਅਜ ਫਿਰ ਹਾਜ਼ਰ ਹੋਵਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ